ਗੁੱਡ ਮਾਰਨਿੰਗ ਸਾਰਿਆਂ ਨੂੰ, ਕਿਵੇਂ ਸਾਰੇ? ਹੋਪ ਸਾਰੇ ਬਹੁਤ ਵਧੀਆ ਅਤੇ ਚੜ੍ਹਦੀਆਂ ਕਲਾ ਦੇ ਵਿੱਚ ਹੋਵੋਗੇ। ਇੱਥੇ ਮਾਰਨਿੰਗ ਹੋ ਚੁੱਕੀ ਆ, ਬਲੌਗ ਸਟਾਰਟ ਕਰਨ ਲੱਗੇ ਹਾਂ ਆਪਾਂ, ਅਤੇ ਨਵੀਂ ਟੀ ਸ਼ਰਟ ਪਾਈ ਹੋਈ ਆ ਅੱਜ ਮੈਂ। ਧੋਲੇ ਹਨੀਤ ਨੂੰ ਸਕੂਲ ਛੱਡਿਆ ਅਤੇ ਇੱਥੋਂ ਕਰਨ ਲੱਗੇ ਹਾਂ ਆਪਾਂ ਬਲੌਗ ਦੀ ਸਟਾਰਟਿੰਗ। ਪੇਕਿੰਗ ਆ ਹਲੇ, ਦੇਖਦੇ ਕਿੰਨੇ ਦਿਨ ਰਹਿੰਦੇ ਹਾਂ, ਹੈ ਨਾ, ਅਤੇ ਤੁਹਾਨੂੰ ਹਰ ਰੋਜ਼ ਹੁਣ ਪੇਕਿਆਂ ਦਾ ਹੀ ਬਲੌਗ ਦੇਖਣ ਨੂੰ ਮਿਲੂਗਾ। ਹੁਣ ਜਾਵਾਂਗੇ ਮਾਰਕੀਟ, ਫਿਰ ਤੁਹਾਨੂੰ ਮਾਰਕੀਟ ਦਾ ਬਲੌਗ ਦਿਖਾਉਂਦੇ ਹਾਂ। ਸੋ ਬਣੇ ਰਹੋ ਬਲੌਗ ਦੇ ਵਿੱਚ, ਤੁਹਾਨੂੰ ਦਿਖਾਉਂਦੇ ਹਾਂ ਕੀ ਕਰਦੇ ਹਾਂ ਅੱਜ ਆਪਾਂ, ਕਿੱਦਾਂ ਕਿੱਦਾਂ। ਐਕਚੁਅਲੀ ਮੇਕਅਪ ਦਾ ਸਮਾਨ ਸਾਰਾ ਮੇਰਾ ਉੱਧਰ ਰਹਿ ਗਿਆ। ਹੁਣ ਮੈਂ ਅਮਨ ਨੂੰ ਕਹਿ ਰਹੀ ਸੀਗੀ ਵੀ ਮੇਰਾ ਭੇਜ ਦਿਉ ਮੇਕਅਪ ਦਾ ਸਮਾਨ, ਹੈ ਨਾ, ਥੋੜ੍ਹਾ ਮੇਰੇ ਤੋਂ ਮੇਕਅਪ ਕਰਨਾ। ਅਤੇ ਹਾਜ਼ਰ ਸੀ, ਕਹਿੰਦੇ ਤੂੰ ਕਿੱਥੇ ਜਾਣਾ ਜਿਹੜਾ ਮੇਕਅਪ ਕਰਨਾ, ਬੈਠੀ ਰਹੇ ਕੰਮ ਕਰਾ ਲੈ ਚੁੱਪ ਕਰਕੇ ਕਾਰੀਗਰ ਤੋਂ, ਹੈ ਨਾ, ਜਿਹੜੇ ਕੋਰੀਅਰਸ ਕੱਢਣੇ ਨੇ ਉਹ ਕਰ ਲੈ, ਅਤੇ ਲੱਗੇ ਹੋਏ ਹਾਂ। ਮੈਂ ਕਿਹਾ ਵੀ ਮੇਕਅਪ ਤਾਂ ਮਾੜਾ ਮੋਟਾ ਤਾਂ ਕਰਨਾ ਪੈਣਾ, ਆਪਣਾ ਮੂੰਹ ਮਾਂ ਤਾਂ ਸਵਾਰਨਾ ਹੀ ਹੈ, ਵੀ ਤੁਸੀਂ ਮੇਰਾ ਥੋੜਾ ਸਮਾਨ ਭੇਜ ਦਿਓ। ਕਹਿੰਦੇ ਬੈਠੀ ਰਹਿ ਟਿੱਕੇ, ਮੇਰੇ ਤੋਂ ਕੁਛ ਨਹੀਂ ਦੇ ਹੁੰਦਾ। ਇੱਥੇ ਆ ਕੇ ਤਾਂ ਨਾ ਮੈਨੂੰ ਕੰਮ ਵੀ ਨਹੀਂ ਸੁੱਝਦਾ ਹੈਗਾ, ਪੇਕੇ ਆ ਕੇ ਵੀ ਮੈਂ ਕੀ ਕੰਮ ਕਰਾਂ, ਕੀ ਮੰਮੀ ਲੱਗੇ ਹੋਏ ਨੇ ਆਪਦਾ ਕੰਮ ਕਦੇ ਚੱਕ ਲਿਆ ਕਿਤੇ ਧਰ ਲਿਆ, ਮੈਨੂੰ ਤਾਂ ਕੋਈ ਕੰਮ ਵੀ ਨਹੀਂ ਸੋਚਦਾ ਕਿਉਂਕਿ ਬੱਚੇ ਚਲੇ ਗਏ ਸਕੂਲ। ਅਤੇ ਇੱਥੇ ਹੁਣ ਹਲੇ ਟਾਈਮ ਜਿਵੇਂ 9:30 ਲੱਗਦਾ ਹੁੰਦਾ, ਜਿਹੜੇ ਮਾਸਟਰ ਜੀ ਨੇ ਸਟਿਚਿੰਗ ਕਰਨ ਉਹ ਕੰਮ ਸ਼ੁਰੂ ਕਰਦਾ, ਜਿਵੇਂ ਆਪਣਾ ਨਹਾ ਧੋ ਕੇ ਆਪਣੇ ਬੱਚੇ ਸਕੂਲ ਛੱਡ ਕੇ ਅਤੇ ਨਮਾਜ਼ ਪੜ੍ਹ ਕੇ ਫਿਰ ਉਹ ਲੱਗਦਾ ਹੁੰਦਾ, ਹੈ ਨਾ। ਉਨੀ ਦੇਰ ਮੈਂ ਵਿਹਲੀ ਸੀਗੀ, ਮੈਨੂੰ ਕੁਛ ਸਮਝ ਨਹੀਂ ਆ ਰਹੀ ਸੀ ਮੈਂ ਕੀ ਕਰਾਂ, ਹੈ ਨਾ, ਕਿੰਨਾ ਵਿਹਲਾ ਟਾਈਮ ਹੁੰਦਾ ਨਾ ਪੇਕੇ ਜਾ ਕੇ, ਕਿੰਨੀਆਂ ਮੌਜਾਂ ਨੇ। ਨਹੀਂ ਤਾਂ ਉੱਥੇ ਐਂ ਹੁੰਦਾ ਵੀ ਹਨੀਤ ਗਈ ਹੈ ਵੀ ਆਪਣੇ ਕੋਲ ਆਹੀ 2-3 ਘੰਟੇ ਨੇ ਵੀ ਫਟਾਫਟ ਕੰਮ ਨਿਬੇੜ ਲਈਏ, ਹੈ ਨਾ। ਉੱਥੇ ਲਾਹਾ ਜਿਹਾ ਹੋ ਜਾਂਦਾ ਕੰਮ ਦਾ ਵੀ ਫਟਾਫਟ ਕੰਮ ਨਿਬੇੜ ਲਈਏ। ਹੁਣ ਇੱਥੇ ਮੇਰੇ ਕੋਲ ਕੋਈ ਕੁਛ ਨਹੀਂ ਸੀਗਾ ਕਰਨ ਨੂੰ, ਮੈਂ ਵੈਸੇ ਵੀ ਸਿੰਮੀ ਉਹਨਾਂ ਦੀ ਵੇਟ ਕਰ ਰਹੀ ਸੀਗੀ ਕਿਉਂਕਿ ਉਹ ਆਉਣਗੀਆਂ, ਫਿਰ ਅਸੀਂ ਬਾਜ਼ਾਰ ਦਾ ਕੰਮ ਕਰਕੇ ਆਵਾਂਗੇ। ਹੁਣ ਨੀਸ਼ੂ ਆ ਗਈ ਸੀ, ਅਸੀਂ ਪਹੁੰਚ ਗਏ ਬਾਜ਼ਾਰ, ਕਾਫੀ ਸਮਾਨ ਲੈਣ ਵਾਲਾ ਸੀਗਾ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਕੀ ਲੈ ਕੇ ਆਈ ਹਾਂ। ਪਹਿਲਾਂ ਤਾਂ ਪਹਿਲਾਂ ਪੇਟ ਪੂਜਾ, ਬਾਕੀ ਕੰਮ ਦੂਜਾ। ਹੁਣ ਆਪਾਂ ਪਹਿਲਾਂ ਪੇਟ ਪੂਜਾ ਕਰਨ ਲੱਗੇ ਹਾਂ, ਗੁਰਪ੍ਰਤਾਪ ਨੇ ਵੀ ਸਕੂਲੋਂ ਆ ਜਾਣਾ ਅਤੇ ਆਪਾਂ ਹੁਣ ਸਾਰਾ ਸਮਾਨ ਸਮੂਨ ਲੈ ਰਹੇ ਸੀਗੇ, ਜਿਵੇਂ ਪੈਟੀਜ਼, ਬੱਚੇ ਕਹਿੰਦੇ ਪੈਟੀਜ਼ ਖਾ ਲਾਂਗੇ ਦੀਦੀ, ਜਾਂ ਇੱਕ ਇੱਥੇ ਚੀਜ਼ ਪਾਏ ਬਹੁਤ ਟੇਸਟੀ ਮਿਲਦਾ, ਹੈ ਨਾ, ਉਹ ਲੈਣ ਲੱਗ ਗਏ ਸੀਗੇ ਅਸੀਂ। ਮੈਂ ਸੀ, ਨੀਸ਼ੂ ਸੀ, ਅੱਜ ਸਿੰਮੀ ਨਹੀਂ ਆਈ ਕਿਉਂਕਿ ਉਹ ਥੋੜ੍ਹੀ ਜਿਹੀ ਢਿੱਲੀ ਸੀ, ਅੱਜ ਉਹਦਾ ਠੀਕ ਨਹੀਂ ਸੀਗੀ ਹੈਲਥ, ਇਸ ਕਰਕੇ ਅਸੀਂ ਦੋਨੋਂ ਆਏ ਹੋਏ ਸੀਗੇ ਅਤੇ ਇੱਥੇ ਲੈਣ ਲੱਗੇ ਹੋਏ ਸੀ, ਵੇਟ ਕਰ ਰਹੇ ਸੀਗੇ ਕਿਉਂਕਿ ਪਹਿਲਾਂ ਪਰਚੀ ਕਟਾਉਣੀ ਪੈਂਦੀ ਆ ਫਿਰ ਇੱਧਰ ਲੈਣਾ ਪੈਂਦਾ। ਇਹ ਆਪਾਂ ਪਹੁੰਚੇ ਹੋਏ ਹਾਂ, ਤੁਸੀਂ ਵੈਸੇ ਤਾਂ ਪਛਾਣ ਹੀ ਲਿਆ ਹੋਣਾ, ਪਰ ਮੈਂ ਦੁਬਾਰਾ ਦੱਸ ਦਿੰਦੀ ਹਾਂ, ਸਰਦਾਰ ਬੇਕਰੀ, ਹੈ ਨਾ। ਫਾਈਨਲੀ ਘਰ ਪਹੁੰਚ ਗਏ, ਗੁਰਪ੍ਰਤਾਪ ਦੋਨੋਂ ਭੈਣ ਭਰਾ ਆ ਗਏ ਸਕੂਲੋਂ ਅਤੇ ਲੰਚ ਕਰਕੇ ਨੀਸ਼ੂ ਚਲੀ ਗਈ ਸੀਗੀ, ਥੋੜ੍ਹਾ ਜਿਹਾ ਆਪਣਾ ਸੌ ਕੇ ਉੱਠ ਗਏ ਸੀਗੇ, ਹਨੀਤ ਸੌ ਕੇ ਉੱਠ ਗਿਆ ਸੀਗਾ, ਸਾਰੇ ਅਸੀਂ ਉੱਠ ਕੇ। ਇੱਥੇ 4 ਵਜੇ ਦਾ ਟਾਈਮ ਹੈ, ਜਿਉਂ ਲੱਗੇ ਇਹ ਗਾਹ ਪਾਉਣ, ਮੰਮੀ ਨੇ ਤਾਂ ਨਾ ਸਗੋਂ ਗੁੱਸੇ ਦੇ ਵਿੱਚ ਗੇਟ ਬੰਦ ਕਰਤਾ ਵੀ ਇੰਨਾ ਰੌਲਾ, ਇੰਨਾ ਰੌਲਾ, ਇੰਨਾ ਜ਼ਿਆਦਾ ਰੌਲਾ। ਸਿੰਮੀ ਨੇ ਉਹਨੂੰ ਤਬਲਾ ਬਣਾਇਆ ਹੋਇਆ ਸੀਗਾ ਹਨੀਤ ਨੂੰ, ਅਤੇ ਉਹਨੂੰ ਕਹਿ ਰਹੀ ਸੀ ਆਹ ਤਬਲਾ ਵਜਾਵਾਂ ਮੈਂ, ਫੁੱਲ ਔਨ ਮਸਤੀ ਲੱਗੇ ਹੋਏ ਸੀਗੇ, ਹੈ ਨਾ। ਮੈਂ ਅਤੇ ਨੀਸ਼ੂ ਪਾਸੇ ਬੈਠੇ ਸੀ ਕਿਉਂਕਿ ਨੀਸ਼ੂ ਨਾਲ ਤਾਂ ਗੁਰਪ੍ਰਤਾਪ ਇੰਨਾ ਲੜਦਾ ਨਾ, ਫਿਰ ਉਹਨੂੰ ਮਤਲਬ ਕੁੱਟ ਦਿੰਦਾ, ਇਸ ਕਰਕੇ ਉਹ ਕਹਿੰਦੀ ਮੈਂ ਨਹੀਂ ਦੀਦੀ ਇਹਨਾਂ ਨਾਲ ਪੰਗੇ ਲੈਣੇ, ਵੀ ਬਹੁਤ ਜ਼ਿਆਦਾ ਤੰਗ ਕਰਦੇ ਆ ਉਹ ਨਾ। ਸਿੰਮੀ ਉਹਨੂੰ ਪਤਾ ਨਹੀਂ ਕੀ ਸਿਖਾ ਰਹੀ ਹੈ ਕੀ ਨਹੀਂ, ਕਹਿੰਦੇ ਨਹੀਂ ਹੁੰਦੇ, ਕਹਿੰਦੇ ਮਾਸੀਆਂ ਬੱਚਿਆਂ ਨੂੰ ਹਮੇਸ਼ਾ ਵਿਗਾੜਨ ਦੇ ਵਿੱਚ ਹੱਥ ਮਾਸੀਆਂ ਦਾ ਹੁੰਦਾ, ਅਤੇ ਮਾਂ ਪਿਓ ਝਿੜਕਦੇ ਰਹਿੰਦੇ ਨੇ ਪਰ ਵਿਗਾੜਨ ਦੇ ਵਿੱਚ ਸਭ ਤੋਂ ਜ਼ਿਆਦਾ ਹੱਥ ਮਾਸੀਆਂ ਦਾ ਹੁੰਦਾ। ਪਿਲੋ ਫਾਈਟ ਖੇਡ ਰਹੇ ਨੇ ਇੰਨੀ ਜ਼ੋਰ ਜ਼ੋਰ ਦੀ ਇੱਕ ਦੂਜੇ ਦੇ। ਮੈਂ ਹਨੀਤ ਨੂੰ ਕਿਹਾ, ਮੈਂ ਕਿਹਾ ਤੂੰ ਪਾਸੇ ਹੋ ਜਾ, ਤੈਨੂੰ ਤਾਂ ਉਈ ਇਹਨਾਂ ਨੇ ਵਿੱਚੀ ਪੀ ਦੇਣਾ, ਹੈ ਨਾ। ਉਹ ਦੇਖੀ ਉਹ ਵਿੱਚੀ ਪੰਗੇ ਲਈ ਜਾਂਦੀ ਆ, ਦੋਨੋਂ ਮਾਸੀ ਭਾਣਜਾ ਇੰਨਾ ਲੱਗੇ ਹੋਏ ਨੇ ਪਿਲੋ ਫਾਈਟ, ਉਹਦੀ ਤਾਂ ਵਾਰੀ ਉਹ ਨਹੀਂ ਆਉਣ ਦਿੰਦਾ ਗੁਰਪ੍ਰੀਤ। ਮਾਸੀ ਭਾਣਜੇ ਇਹੋ ਜਿਹਾ ਹੁੰਦਾ, ਹੈ ਨਾ, ਇੰਨਾ ਲੜੇ ਔਰ ਫਿਰ ਮੈਂ ਝਿੜਕਿਆ ਤਾਂ ਟਿਕਿਆ। ਮੈਂ ਕਿਹਾ ਉਹ ਕੁੜੀ ਦੀ ਗਰਦਨ ਸਿਰ ਦੁਖਣ ਲੱਗ ਗਿਆ, ਉਹਨੂੰ ਮਾਰ ਮਾਰ ਕੇ ਇੰਨਾ ਬੁਰਾ ਹਾਲ। ਉਹ ਵਿਚਾਰੀ ਨੇ ਬਸ ਡਿਫੈਂਡ ਕਰਨ ਲਈ ਪਿਲੋ ਰੱਖਿਆ ਹੋਇਆ ਸੀ, ਨਹੀਂ ਤਾਂ ਉਹਨੇ ਇੱਕ ਨਹੀਂ ਮਾਰਿਆ। ਮੈਂ ਕਿਹਾ ਜੇ ਸਿੰਮੀ ਨੇ ਤੇਰੇ ਇੱਕ ਮਾਰਿਆ ਨਾ ਤੂੰ ਉਹ ਜਾਣਾ,
ਤੇ ਫਿਰ ਤੂੰ ਰੋਣਾ ਵੀ ਮੈਨੂੰ ਮਾਰਿਆ ਹਨਾ ਮਾਸੀ ਨੇ, ਉਹ ਕਹਿੰਦੇ ਉਹਨੂੰ ਚੜ ਗਿਆ ਗੁੱਸਾ, ਉਹ ਕਹਿੰਦੀ ਐਂ ਨਹੀਂ ਮੈਂ ਤੇਰੇ ਨਾਲ ਬਦਲਾ ਲੈਣਾ, ਹੁਣ ਮੈਂ ਤੇਰੇ ਨਾਲ ਬਦਲਾ ਹੋਰ ਤਰੀਕੇ ਨਾਲ ਲਊਂਗੀ, ਚੱਲ ਬੈਠ ਪੜਨ, ਚੱਕੋ ਕਿਤਾਬਾਂ, ਉਹਨੇ ਐਂ ਹੈ। ਫਿਰ ਉਹਨੇ ਸਿਆਣਾ ਸਿਆਣਪ ਨਾਲ ਬਦਲਾ ਲਿਆ ਹਨਾ, ਕਿੰਨਾ ਮਤਲਬ ਉਹਦੀ ਦਿਮਾਗ ਚੱਲਿਆ ਵੀ ਜਿਹੜੀ ਗੱਲ ਤੋਂ ਗੁਰਪ੍ਰਤਾਪ ਖਿੱਚਦਾ ਉਹੀ ਚੀਜ਼ ਕਰਾਈ। ਕਹਿੰਦੀ ਚੱਕ ਕੇ ਲਿਆ ਕਿਤਾਬਾਂ, ਤੈਨੂੰ ਮੈਂ ਪੜ੍ਹਾਵਾਂ। ਐਕਚੁਲੀ ਮੈਂ ਸਿੰਮੀ ਨੂੰ ਹੱਸ ਰਹੀ ਸੀਗੀ, ਮੈਂ ਕਿਹਾ ਸਿੰਮੀ ਤੂੰ ਮੇਰੇ ਨਿਆਣਿਆਂ ਦੀ ਟਿਊਸ਼ਨ ਹੀ ਲੈ ਲਿਆ ਕਰ ਹਨਾ, ਮੇਰੇ ਨਿਆਣਿਆਂ ਨੂੰ ਪੜ੍ਹਾ ਦਿਆ ਕਰ, ਹਨੀਤ ਨੂੰ ਏ ਫੋਰ ਐਪਲ ਲਿਖਣਾ ਸਿਖਾ ਦੇ, ਗੁਰਪ੍ਰਤਾਪ ਦੀ ਵੀ ਤਿਆਰੀ ਕਰਾ ਦਿਆ ਕਰ ਹਨਾ। ਸਿੰਮੀ ਕਹਿੰਦੀ ਚਲੋ ਦੀਦੀ ਠੀਕ ਹੈ ਵੀ ਮੈਂ ਹੁਣ 4 ਤੋਂ 5:30 ਤੱਕ ਨਾ ਨਿਆਣੇ ਹੀ ਪੜ੍ਹਾਇਆ ਕਰਨੇ ਨੇ। ਇੱਥੇ ਹਨੀਤ ਚੜ੍ਹੀ ਹੋਈ ਹੈ, ਮੰਮਾ ਜੋਤੂਫ ਕਰਕੇ ਹਟੇ ਨੇ ਕਿਉਂਕਿ ਮੰਮਾ ਨੇ ਵੀ ਮੰਦਰ ਕਿਚਨ 'ਚ ਬਣਾਇਆ ਹੋਇਆ। ਮੈਂ ਕਈ ਵਾਰ ਮੰਮੀ ਨੂੰ ਟੋਕਿਆ ਵੀ ਮੰਮੀ ਕਿਚਨ ਦੇ ਵਿੱਚ ਮੰਦਰ ਨਹੀਂ ਬਣਾਈਦਾ, ਪਰ ਮੰਮੀ ਹੋਣੀ ਕਹਿੰਦੇ ਸਾਡਾ ਸੈੱਟ ਹੀ ਇੱਥੇ ਆਉਂਦਾ ਹੈ ਨਾ। ਸੋ ਬਾਕੀ ਸਭ ਦੀ ਆਪਦੀ ਆਪਦੀ ਮਰਜ਼ੀ ਆ, ਮੈਂ ਤਾਂ ਸਿਰਫ਼ ਦੱਸ ਸਕਦੀ ਹਾਂ ਕਰਨਾ ਨਾ ਕਰਨਾ ਸਾਰੀ ਮੰਮੀ ਉਹਨਾਂ ਦੀ ਆਪਦੀ ਆਪਦੀ ਸਭ ਦੀ ਮਰਜ਼ੀ ਆ ਹਨਾ। ਕਿਉਂਕਿ ਕਹਿੰਦੇ ਨਹੀਂ ਹੁੰਦੇ, ਕਹਿੰਦੇ ਅੱਖਾਂ ਬੰਦ ਕਰਕੇ ਹੁਣ ਤਾਂ ਚੱਲਣਾ ਪੈਂਦਾ ਏ ਇਸ ਜ਼ਮਾਨੇ ਦੇ ਵਿੱਚ ਤਾਂ, ਕਿਉਂਕਿ ਜਿਹਨੇ ਦਿਨ ਕਹਿਤਾ ਨਾ ਤਾਂ ਅੱਖ ਬੰਦ ਕਰਕੇ ਕਹਿ ਦਿਓ ਵੀ ਦਿਨ ਹੈ, ਜੇ ਅਗਲੇ ਨੇ ਰਾਤ ਨੂੰ ਦਿਨ ਕਹਿਤਾ ਜਾਂ ਦਿਨ ਨੂੰ ਰਾਤ ਕਹਿਤਾ ਅੱਖਾਂ ਬੰਦ ਕਰਕੇ ਚੱਲਣਾ ਪੈਣਾ। ਜੇ ਆਪਾਂ ਅਗੇਂਸਟ ਕੁਛ ਵੀ ਕਰਦੇ ਹਾਂ ਨਾ ਤਾਂ ਆਪਾਂ ਬੁਰੇ ਪੈ ਜਾਂਦੇ ਹਾਂ, ਔਰ ਮੈਂ ਤਾਂ ਸਪੈਸ਼ਲੀ ਬੁਰੀ ਹਾਂ, ਬਹੁਤ ਜ਼ਿਆਦਾ ਬੁਰੀ ਹਾਂ ਹਨਾ। ਅਤੇ ਇੱਥੇ ਫਿਰ ਮੈਂ ਮੰਮੀ ਨਾਲ ਬਣਾਉਣ ਲੱਗੀ ਸੀ ਸਬਜ਼ੀ, ਮੈਂ ਕਿਹਾ ਅੱਜ ਤੁਹਾਡੇ ਹੱਥ ਦੀ ਸਬਜ਼ੀ ਨਹੀਂ ਖਾਣੀ, ਮੈਂ ਆਪਣੇ ਹੱਥ ਦੀ ਸਬਜ਼ੀ ਉਹ ਖਾਣੀ ਹੈ, ਅੱਜ ਮੈਂ ਬਣਾਉਣੀ ਆ। ਆਹ ਟੀ ਸ਼ਰਟ ਮੈਂ ਕੱਲ੍ਹ ਲੈ ਕੇ ਆਈ ਸੀਗੀ ਨਵੀਂ, ਅਤੇ ਬਹੁਤ ਮੈਨੂੰ ਟਾਈਟ ਫਿੱਟ ਜਿਹੀ ਲੱਗੀ ਕਿਉਂਕਿ ਮੈਂ ਥੋੜ੍ਹੀ ਜਿਹੀ ਲੂਜ਼ਰਸ ਪਾ ਕੇ ਖੁਸ਼ ਹਾਂ ਹਨਾ, ਇਹ ਟਾਈਟ ਲੱਗੀ ਮੈਨੂੰ। ਅਤੇ ਸਿੰਮੀ ਕਹਿੰਦੀ ਨਹੀਂ ਦੀਦੀ ਵੀ ਇੱਕ ਦੋ ਪਾਉਣ ਨਾਲ ਨਾ ਥੋੜ੍ਹੀ ਲੂਜ਼ ਹੋ ਜੂਗੀ, ਬਾਕੀ ਪਤਾ ਨਹੀਂ ਸਟ੍ਰੈਚੇਬਲ ਕੱਪੜਾ ਲੂਜ਼ ਹੋਊਗੀ ਕਿ ਨਹੀਂ ਹੋਊਗੀ ਉਹ ਪਤਾ ਨਹੀਂ। ਆਹ ਦੇਖੋ ਤੁਹਾਡੀ ਪਰੀ ਤਾਂ ਮੇਰੇ ਖੈੜਾ ਹੀ ਨਹੀਂ ਛੱਡਦੀ ਹੈਗੀ, ਇਹਨੇ ਇੱਕ ਇਹ ਵੀ ਨਹੀਂ ਡਰਦੀ ਹੈਗੀ ਕਿਚਨ 'ਚ ਬਹਿ ਕੇ ਵੀ ਮੈਨੂੰ ਮੇਰੇ ਛਿੱਟਾ ਪੈ ਜੂਗਾ ਜਾਂ ਕੁਛ ਇੱਦਾਂ ਹੋ ਜੂਗਾ ਹਨਾ, ਜਮਾਂ ਨਹੀਂ। ਕਹਿੰਦੀ ਮੈਨੂੰ ਗੋਦੀ ਚੱਕੀ ਰੱਖ ਬਸ। ਫਿਰ ਇੰਨੇ 'ਚ ਮੇਰੇ ਇਹ ਕੰਮ ਕਰਦੇ ਕਰਦੇ ਕਸਟਮਰ ਆ ਗਏ ਸੀਗੇ, ਫਿਰ ਮੈਂ ਨਾ ਗੈਸ ਬੰਦ ਕਰਕੇ ਹੁਣ ਉੱਪਰ ਉਹਨਾਂ ਨੂੰ ਅਟੈਂਡ ਕਰਨ ਚੱਲੀ ਹਾਂ, ਇਸ ਕਰਕੇ ਹੁਣ ਮੈਂ ਮੰਮੀ ਨੂੰ ਕਹਿ ਰਹੀ ਸੀ, ਮੈਂ ਕਿਹਾ ਮੰਮੀ ਮੈਂ ਬੰਦ ਕਰਕੇ ਮਾੜਾ ਜਿਹਾ ਨਾ ਕਸਟਮਰ ਅਟੈਂਡ ਕਰਿਆ ਮੈਂ, ਫਿਰ ਮੈਂ ਦੁਬਾਰਾ ਆ ਕੇ ਬਣਾਉਂਦੀ ਹਾਂ ਖਾਣਾ। ਸੋ ਕਸਟਮਰ ਆ ਗਏ ਸੀਗੇ, ਲੁਕਮਾਨ ਮੈਨੂੰ ਵਾਜਾਂ ਮਾਰ ਰਿਹਾ ਸੀ, ਕਹਿੰਦਾ ਦੀਦੀ ਵੀ ਕਸਟਮਰ ਆ ਗਏ, ਉਹਨਾਂ ਨੂੰ ਅਟੈਂਡ ਕਰੋ ਵੀ ਉਹਨਾਂ ਨੂੰ ਉਹ ਸੂਟ ਸੈੱਟ ਲੈਣ ਆਏ ਸੀਗੇ ਹਨਾ। ਅਤੇ ਕੁਛ ਕੁ ਆਲਟਰਸ ਸੀਗੀਆਂ ਰਹਿੰਦੀਆਂ, ਉਹ ਮੈਂ ਲੁਕਮਾਨ ਨੂੰ ਕਿਹਾ ਸੀ ਵੀ ਹੁਣ ਤੂੰ ਕੰਮ ਛੱਡਣ ਤੋਂ ਪਹਿਲਾਂ ਨਾ ਆਹ 3-4 ਚੀਜ਼ਾਂ ਦੀ ਆਲਟਰੇਸ਼ਨ ਹੈ ਵੀ ਇਹ ਕਰਦੀ ਹਨਾ, ਵੀ ਮੈਂ ਲੈ ਕੇ ਜਾਣੇ ਨੇ ਕੱਲੂ ਘਰੇ ਜੇ ਮੈਂ ਕੱਲੂ ਗਈ। ਵੈਸੇ ਤਾਂ ਤੁਹਾਨੂੰ ਮੈਂ ਦੱਸਿਆ ਵੀ ਕੋਈ ਮੇਰੇ ਪਤਾ ਨਹੀਂ ਹੈਗਾ ਵੀ ਮੈਂ ਕਿੰਨੇ ਦਿਨ ਰਹਿ ਕੇ ਜਾਵਾਂ, ਅਤੇ ਜਾਵਾਂ ਨਾ ਜਾਵਾਂ ਉਹ ਮੇਰੀ ਚੋਇਸ ਆ, ਮੈਨੂੰ ਨਹੀਂ ਲੱਗਦਾ ਵੀ ਮੈਂ ਜਾਊਂਗੀ ਹਨਾ। ਅਤੇ ਆਹ ਜਿਹੜੀ ਚੱਪਲ ਹੈ ਇਹ ਵੀ ਮੈਂ ਨਵੀਂ ਲਿਆਂਦੀ ਆ ਅੱਜ ਹੀ ਹਨਾ, ਮਤਲਬ ਅੱਜ ਮੈਂ ਬਹੁਤ ਸ਼ੋਪਿੰਗ ਕੀਤੀ ਹੈ। ਮੈਂ ਤੁਹਾਨੂੰ ਦੱਸਿਆ ਨਾ ਇੱਕ ਨਾਈਟ ਸੂਟ ਲੈ ਕੇ ਆਈ ਹਾਂ, ਉਹ ਵੀ ਤੁਹਾਨੂੰ ਸ਼ਾਮ ਨੂੰ ਪਾ ਕੇ ਦਿਖਾਉਂਗੀ ਵੀ ਕਿੱਦਾਂ ਦਾ ਲੱਗਦਾ, ਅਤੇ ਉਹਦੀ ਥੋੜ੍ਹੀ ਆਲਟਰੇਸ਼ਨ ਕਰਾਉਣੀ ਹੈ ਕਿਉਂਕਿ ਉਹ ਮੇਰੇ ਲੰਬਾ ਸੀਗਾ ਅਤੇ ਉਹਨੂੰ ਆਪਾਂ ਛੋਟਾ ਕਰਾਵਾਂਗੇ। ਅਤੇ ਇੱਥੇ ਫਾਈਨਲੀ ਵੈਸੇ ਲੋਕਾਂ ਦੀ ਆਲਟਰੇਸ਼ਨ ਕਰਾ ਰਹੀ ਹਾਂ, ਉਹ ਤਾਂ ਮੈਂ ਇਹਦੇ ਤੋਂ ਵਿਹਲੇ ਟਾਈਮ 'ਚ ਕਰਾਊਂਗੀ ਵੀ ਮਾੜਾ ਜਿਹਾ ਸਿਉਣ ਮਾਰਦੇ ਮੇਰੇ ਪਜਾਮੇ 'ਤੇ ਹੈ ਨਾ। ਇੱਕ ਜੈਗਿੰਗ ਲੈ ਕੇ ਆਈ ਹਾਂ, ਮਤਲਬ ਬਹੁਤ ਸ਼ੋਪਿੰਗ, ਅੱਜ ਮੈਂ ਸਾਰੀ ਸ਼ੋਪਿੰਗ ਆਪਣੇ ਲਈ ਕਰਕੇ ਆਈ ਹਾਂ ਹਨਾ, ਕਿਉਂਕਿ ਮੇਰਾ ਦਿਲ ਸੀਗਾ ਬਿਕੋਜ਼ ਮੈਂ ਆਪਣੇ 'ਤੇ ਹੁਣ ਕਾਫੀ ਟਾਈਮ ਹੋ ਗਏ ਕਦੇ ਨਹੀਂ ਪੈਸੇ ਖਰਚੇ ਸੀਗੇ, ਹੁਣ ਮੈਨੂੰ ਐਂ ਵੀ ਮੈਂ ਵੀ ਬਣ ਠਣ ਕੇ ਰਿਹਾ ਕਰਨਾ। ਪੇਕੇ ਆ ਕੇ ਤਾਂ ਨਾ ਐਂ ਲੱਗਦਾ ਇੰਨਾ ਰਿਲੈਕਸ ਹੋਈ ਪਈ ਹਾਂ, ਮਤਲਬ ਇੰਜੋਏ ਜਿਹਾ ਕਰ ਰਹੀ ਹਾਂ ਆਪਣੀ ਲਾਈਫ ਨੂੰ ਹਨਾ, ਵੀ ਜਿਹੜਾ ਮੈਂ ਭੁੱਲ ਗਈ ਸੀ 6 ਸਾਲ ਦੇ ਵਿੱਚ ਉਹ ਇੰਜੋਏਮੈਂਟ ਹੁਣ ਮੇਰਾ ਸ਼ੁਰੂ ਹੋਇਆ ਵੀ ਮੈਂ ਬਣ ਠਣ ਕੇ ਰਹਿਣਾ, ਆਪਣਾ ਪ੍ਰੋਪਰ ਵੈਲ ਮੇਨਟੇਨਡ ਰਹਿਣਾ, ਮਤਲਬ ਮੈਨੂੰ ਹੁਣ ਕਿਸੇ ਦੀ ਦਖਲ ਅੰਦਾਜ਼ੀ ਨਹੀਂ ਹੋਣੀ ਚਾਹੀਦੀ ਮੇਰੀ ਜ਼ਿੰਦਗੀ ਦੇ ਵਿੱਚ, ਔਰ ਮੈਨੂੰ ਕਿਸੇ ਮੈਂ ਕਿਸੇ ਦੀ ਗੱਲ 'ਚ ਦਖਲ ਅੰਦਾਜ਼ੀ ਨਹੀਂ ਕਰਨੀ, ਔਰ ਮੇਰੀ ਜ਼ਿੰਦਗੀ 'ਚ ਕਿਸੇ ਨੇ ਦਖਲ ਅੰਦਾਜ਼ੀ ਨਹੀਂ ਕਰਨੀ, ਰਾਈਟ। ਇਹ ਮੇਰੀ ਸਟ੍ਰਿਕਟਲੀ ਸਭ ਨੂੰ ਸਟ੍ਰਿਕਟਲੀ ਆਰਡਰ ਹੀ ਕਹਿ ਲਓ, ਹੁਣ ਮੈਂ ਕਿਸੇ ਤੋਂ ਨਹੀਂ ਡਰਦੀ ਹੈਗੀ। ਸੋ ਇੱਥੇ ਹੁਣ ਮੈਂ ਆਪਣੀ ਮਰਜ਼ੀ ਕਰਨੀ ਹੈ, ਕਿਉਂਕਿ ਬਹੁਤ ਹੋ ਗਿਆ, ਬਹੁਤ ਸਭ ਦੀਆਂ ਮੰਨ ਲਈਆਂ,
ਪਰ ਹੁਣ ਮੈਂ ਆਪਣੀ ਕਰਨੀ ਹੈ। ਸੋ ਆਪਾਂ ਆਪਣੇ ਪੇਕੇ ਆਏ ਹੋਏ ਹਾਂ, ਫੁੱਲਨ ਇੰਜੋਏ ਕਰਨ। ਖੁੱਲ ਜੀ ਮਿਲੀ ਪਈ ਆ ਯਾਰ ਇੱਥੇ ਆ ਕੇ ਨਾ, ਸਾਹ ਆ ਗਿਆ, ਦਮ ਘੁੱਟਿਆ ਪਿਆ ਸੀਗਾ, ਹੁਣ ਮੈਨੂੰ ਸਾਹ ਆ ਗਿਆ ਇੱਥੇ ਆ ਕੇ, ਹੈ ਨਾ। ਔਰ ਮੈਂ ਨਹੀਂ ਜਾਣਾ, ਮੈਂ ਵਾਪਸ, ਮਤਲਬ ਮੇਰਾ ਜਦੋਂ ਜੀ ਕਰੂਗਾ ਮੈਂ ਉਦੋਂ ਜਾਊਂਗੀ, ਮੈਂ ਨਹੀਂ ਜਾਣਾ ਹਲੇ ਵਾਪਸ। ਨਾਲੇ ਮੇਰੇ ਥੋੜ੍ਹੇ ਜਿਹੇ ਕੰਮ ਰਹਿੰਦੇ ਨੇ ਪੈਂਡਿੰਗ, ਉਹ ਕਰਾਉਣੇ ਨੇ, ਮੈਂ ਹੁਣ ਇੱਥੇ ਹੀ ਰਹਿਣਾ। ਅਤੇ ਮਤਲਬ ਮੈਨੂੰ ਸਾਹ ਆਇਆ ਪਿਆ ਇੱਕ, ਨਾਲੇ ਕੁਛ ਇਹ ਹੈ ਵੀ ਉੱਥੇ ਮੇਰਾ ਇਹ ਮਜਬੂਰੀ ਹੁੰਦੀ ਸੀ, ਅੱਗੇ ਮੈਨੂੰ ਤਾਂ ਵੀ ਛੁੱਟੀ ਨਹੀਂ ਮਿਲਦੀ ਹੁੰਦੀ ਸੀਗੀ, ਮਤਲਬ ਮੈਨੂੰ ਸਹੁਰੇ ਰਹਿਣਾ ਪੈਂਦਾ ਸੀ ਕਿਉਂਕਿ ਮੇਰਾ ਕੰਮ ਸਾਰਾ ਉੱਥੇ ਸੀ। ਜੇ ਮੈਂ ਇੱਕ ਦਿਨ ਕੰਮ 'ਤੇ ਛੁੱਟੀ ਲੈ ਲੈਂਦੀ ਸੀਗੀ, ਮੇਰਾ ਸਾਰਾ ਕੰਮ ਹਿੱਲ ਜਾਂਦਾ ਸੀ। ਹੁਣ ਮੇਰਾ ਕੰਮ ਵੀ ਪੇਕੇ ਹੈ, ਸੋ ਇਸ ਕਰਕੇ ਹੁਣ ਮੈਨੂੰ ਸਾਹ ਆਇਆ ਹੋਇਆ, ਹੁਣ ਮੈਂ ਇੱਥੇ ਹੀ ਆਪਣਾ ਸਾਰਾ ਕੰਮ ਕਰ ਰਹੀ ਹਾਂ, ਅਤੇ ਮੇਰਾ ਕੰਮ ਵੀ ਪੈਂਡਿੰਗ ਨਹੀਂ ਪੈ ਰਿਹਾ, ਇਸ ਕਰਕੇ ਆਪਾਂ ਹੁਣ ਇੱਥੇ ਕਰਾਂਗੇ। ਆਹ ਨਾਈਟ ਸੂਟ ਲੈ ਕੇ ਆਈ ਹਾਂ ਮੈਂ, ਦੇਖਿਓ ਕਿੱਦਾਂ ਦਾ ਲੱਗਿਆ, ਸੋਹਣਾ ਲੱਗਿਆ ਨਾ, ਕਲਰ ਬਹੁਤ ਸੋਹਣਾ ਹੈ, ਮੇਰਾ ਫੇਵਰੇਟ ਜਿਹਾ ਕਲਰ ਹੈ ਪੀਚ ਕਲਰ, ਹੈ ਨਾ, ਪੀਚ ਐਂਡ ਪਿੰਕ ਕਲਰ। ਹੁਣ ਆਪਾਂ ਐਨ ਰੈਡੀ ਸ਼ੈਡੀ ਹੋ ਕੇ ਬੰਨ ਠਣ ਕੇ ਰਿਹਾ ਕਰਨਾ, ਰਾਤ ਨੂੰ ਵੀ ਵਧੀਆ ਵਧੀਆ ਕੱਪੜੇ ਪਾਇਆ ਕਰਨੇ ਆ, ਸਵੇਰੇ ਉੱਠ ਕੇ ਵੀ ਆਪਣੇ ਆਪ ਨੂੰ ਐਨ ਟਿਪ ਟੋਪ ਰੱਖਿਆ ਕਰਨਾ। ਸੋ ਮਤਲਬ ਅੱਛਾ ਲੱਗਦਾ ਜਦੋਂ ਆਪਾਂ ਆਪਣੇ ਆਪ ਨੂੰ ਟਿਪ ਟੋਪ ਰੱਖਦੇ ਹਾਂ ਨਾ, ਆਪਾਂ ਆਪਣੇ ਆਪ ਨੂੰ ਟਾਈਮ ਦਿੰਦੇ ਹਾਂ ਤਾਂ ਬਹੁਤ ਵਧੀਆ ਲੱਗਦਾ। ਹਾਂ, ਬੱਚਿਆਂ ਨੂੰ ਵੀ ਆਪਣੇ, ਮਤਲਬ ਆਪਣੇ ਆਪ 'ਚ ਬਿਜ਼ੀ ਹੋਣਾ, ਸਿੱਧੀ ਐਂਡ ਦੀ ਗੱਲ ਇਹ ਹੈ, ਹੈ ਨਾ। ਸੋ ਸ਼ੋਪਿੰਗ ਕੀਤੀ ਹੈ, ਕਿੰਨੀ ਸਾਰੀ ਸ਼ੋਪਿੰਗ ਕੀਤੀ ਹੈ। ਹੁਣ ਮੈਂ ਅਤੇ ਸਿੰਮੀ ਨੇ ਮੈਨੂੰ ਨਾ ਨਵੀਂ ਸ਼ੋਪ ਦਿਖਾਈ ਸੀਗੀ, ਅਤੇ ਉੱਥੋਂ ਲੈ ਕੇ ਆਈ ਹਾਂ, ਬਹੁਤ ਸੋਹਣੇ ਰੀਜ਼ਨੇਬਲ ਪ੍ਰਾਈਜ਼ ਲੱਗੇ ਮੈਨੂੰ ਇਹਨਾਂ ਦੇ, ਹੈ ਨਾ। ਨਾਈਟ ਸੂਟ ਵੀ ਬਹੁਤ ਰੀਜ਼ਨੇਬਲ ਪ੍ਰਾਈਜ਼ 'ਚ ਮਿਲੇ ਨੇ ਅਤੇ ਮਿਲਿਆ ਮੈਨੂੰ, ਅਤੇ ਇੱਕ ਉਹ ਵੀ ਕੀ ਕਹਿੰਦੇ ਨੇ ਟੀ ਸ਼ਰਟ ਵੀ ਬਹੁਤ ਰੀਜ਼ਨੇਬਲ ਪ੍ਰਾਈਜ਼, ਨਾਲ ਮੈਂ ਜੈਗਿੰਗ ਲੈ ਕੇ ਆਈ ਹਾਂ ਇੱਕ ਬੜੀ ਸੋਹਣੀ, ਹੈ ਨਾ। ਸਾਰਾ ਕੁਛ ਮੈਨੂੰ ਬਹੁਤ ਰੀਜ਼ਨੇਬਲ ਲੱਗਿਆ, ਜਿਵੇਂ ਮੈਂ ਔਨਲਾਈਨ ਸ਼ੋਪਿੰਗ ਕਰਦੀ ਹਾਂ ਜਾਂ ਕੋਈ ਹੋਰ ਚੀਜ਼ਾਂ ਲੈਂਦੀ ਹਾਂ, ਉਹਦੇ ਨਾਲੋਂ ਆਹ ਸਾਰਾ ਬਹੁਤ ਰੀਜ਼ਨੇਬਲ ਲੱਗਿਆ। ਹੁਣ ਮੈਨੂੰ ਹੈਗਾ ਵੀ ਮੈਂ ਇੱਕ ਹੋਰ ਲੈ ਕੇ ਆਊਂਗੀ ਇੱਦਾਂ ਦਾ ਨਾਈਟ ਸੂਟ, ਹੈ ਨਾ। ਅਤੇ ਮੈਨੂੰ ਬਹੁਤ ਅੱਛਾ ਲੱਗਿਆ ਵੀ, ਕੰਫਰਟੇਬਲ ਵੀ ਹੈ ਅਤੇ ਕੋਟਨ ਦਾ ਕੰਫਰਟੇਬਲ ਜਿਹਾ, ਮੰਮੀ ਨੂੰ ਵੀ ਸੋਹਣਾ ਲੱਗਿਆ, ਮੰਮੀ ਕਹਿੰਦੇ ਵੀ ਜਚਿਆ ਤੇਰੇ ਪਾਇਆ, ਹੈ ਨਾ, ਵੀ ਕੰਫਰਟੇਬਲ ਜਿਹਾ। ਹਨੀਤ ਨੂੰ ਇਹ ਹੋਇਆ ਪਿਆ, ਮੈਨੂੰ ਵੀ ਸੇਮ ਲੈ ਕੇ ਦਿਉ, ਕਹਿੰਦੀ ਮੈਂ ਇਹੋ ਜਿਹਾ ਹੀ ਲੈਣਾ। ਅਮਨ ਨੂੰ ਫੋਨ ਕਰਕੇ ਕਹਿੰਦੀ ਪਾਪਾ ਜਿਹੋ ਜਿਹਾ ਮੰਮੀ ਨੇ ਨਾਈਟ ਸੂਟ ਲਿਆ ਨਾ, ਸੇਮ ਉੱਦਾਂ ਦਾ ਨਾਈਟ ਸੂਟ ਲੈਣਾ। ਉਹ ਮੈਂ ਪੁੱਛਿਆ ਵੀ ਸੀਗਾ ਸ਼ੋਪ ਵਾਲੇ ਤੋਂ ਵੀ ਇਹਦੇ ਨਾਲ ਦਾ ਸੇਮ ਮਿਲ ਹੈਗਾ, ਉਹ ਕਹਿੰਦਾ ਜੀ ਹੈ ਨਹੀਂ, ਵੀ ਬੱਚਿਆਂ ਦਾ ਨਹੀਂ ਆਉਂਦਾ, ਇਹ ਵੱਡਿਆਂ ਦਾ ਹੀ ਆਉਂਦਾ, ਵੀ ਹੋਰ ਪ੍ਰਿੰਟਸ ਮਿਲ ਜਾਣਗੇ। ਮੈਂ ਕਿਹਾ ਹੋਰ ਨਹੀਂ, ਉਹਨੂੰ ਤਾਂ ਇਹ ਹੋਇਆ ਪਿਆ ਵੀ ਸੇਮ ਚਾਹੀਦਾ ਜਿਹੋ ਜਿਹਾ ਮੰਮੀ ਨੇ ਪਾਇਆ ਹੋਇਆ, ਹੈ ਨਾ। ਹੁਣ ਇਹੀ ਹੋਇਆ ਪਿਆ, ਕਦੇ ਨਾਨੀ ਨੂੰ ਕਹਿੰਦੀ ਹੈ, ਕਦੇ ਪਾਪਾ ਨੂੰ ਕਹਿੰਦੀ ਹੈ, ਫਰਮੈਸ਼ਾਂ ਲਾਉਂਦੀ ਹੈ ਵੀ ਮੈਨੂੰ ਸੇਮ ਇੱਦਾਂ ਦਾ ਨਾਈਟ ਸੂਟ ਮੰਮੀ ਨਾਲ ਦਾ ਚਾਹੀਦਾ, ਹੈ ਨਾ। ਮੁੰਡਿਆਂ ਨੂੰ ਨਹੀਂ ਦੇਖ ਲਓ ਹੁੰਦਾ, ਗੁਰਪ੍ਰਤਾਪ ਨੂੰ ਜਮਾਂ ਨਹੀਂ ਹੈਗਾ ਵੀ ਮੰਮਾ ਮੈਨੂੰ ਕੋਈ ਨਾਈਟ ਸੂਟ ਚਾਹੀਦਾ, ਕੁਛ ਨਹੀਂ ਚਾਹੀਦਾ ਉਹਨੂੰ, ਤਾਂ ਸਿਰਫ ਇੱਕ ਗੱਲ ਦਾ, ਮੈਨੂੰ ਅਕੈਡਮੀ ਭੇਜ ਦਿਉ, ਮੈਨੂੰ ਅਕੈਡਮੀ ਭੇਜ ਦਿਉ, ਮੇਰੀ ਅਕੈਡਮੀ ਦੀ ਫੀਸ ਭਰ ਦਿਉ, ਮੈਂ ਤਾਂ ਕ੍ਰਿਕਟ ਖੇਡਣਾ, ਮੈਂ ਤਾਂ ਕ੍ਰਿਕਟ ਖੇਡਣਾ, ਉਹਦੀ ਤਾਂ ਬਸ ਇੱਕੋ ਡਿਮਾਂਡ ਹੈ, ਹੈ ਨਾ। ਅਤੇ ਕੁੜੀਆਂ ਨੂੰ ਕਿੰਨਾ ਹੁੰਦਾ ਵੀ ਮੈਂ ਆਪਣੇ ਮੰਮਾ ਦੇ ਨਾਲ ਦੀ ਚੀਜ਼ ਪਾਵਾਂ, ਇਹਨੂੰ ਜੇ ਮੈਂ ਮੇਕਅਪ ਕਰੂੰਗੀ ਇਹਨੂੰ ਮੇਕਅਪ ਦਾ ਵੀ ਹੁੰਦਾ, ਜੇ ਮੈਂ ਮਤਲਬ ਨਾਈਟ ਸੂਟ ਪਾ ਲਿਆ ਤਾਂ ਇਹਨੂੰ ਇਹ ਹੁੰਦਾ ਵੀ ਮੇਰੇ ਨਾਲ ਦਾ, ਮੈਨੂੰ ਵੀ ਹੁੰਦਾ ਵੀ ਮੈਂ ਹਨੀਤ ਨੂੰ ਆਪਣੇ ਨਾਲ ਦੀ ਚੀਜ਼ ਲੈ ਕੇ ਦੇਵਾਂ, ਹੈ ਨਾ। ਪਰ ਕਿੱਥੇ ਆ ਕੇ ਕਿਤੇ ਨਹੀਂ ਵੀ ਮਿਲਦੀ ਹੈਗੀ, ਸੋ ਹੁਣ ਇਹਨੂੰ ਬਹੁਤ ਜ਼ਿਆਦਾ, ਹੁਣ ਇਹਨੇ ਆਪਣੇ ਪਾਪਾ ਨੂੰ ਕਿਹਾ, ਐਕਚੁਲੀ ਜਿਨ੍ਹਾਂ ਤੋਂ ਮੈਂ ਲੈ ਕੇ ਆਈ ਹਾਂ ਉਹ ਅਮਨ ਦੇ ਫਰੈਂਡ ਵੀ ਨੇ, ਹੈ ਨਾ। ਸੋ ਇਹਨੇ ਆਪਣੇ ਫਿਰ ਪਾਪਾ ਨੂੰ ਹੁਣ ਕਿਹਾ ਵੀ ਪਾਪਾ ਮੈਨੂੰ, ਉਹਨੂੰ ਅੰਕਲ ਨੂੰ ਕਹੋ ਵੀ ਮੈਨੂੰ ਸੇਮ ਨਾਲ ਦਾ ਨਾਈਟ ਸੂਟ ਚਾਹੀਦਾ, ਹੈ ਨਾ। ਅਤੇ ਹੁਣ ਇੰਨੀ ਖੁਸ਼ ਹੈ, ਬਸ ਇਹਨੂੰ ਐਂ ਹੋਇਆ ਪਿਆ ਵੀ ਨਾਈਟ ਸੂਟ ਪਾਇਆ, ਮੰਮੀ ਕਿਤੇ ਚਲੀ ਨਾ ਜਾਵੇ ਤਾਂ ਗੋਦੀ 'ਚੋਂ ਹੀ ਨਹੀਂ ਉੱਤਰ ਰਹੀ। ਮੰਮੀ ਵੀ ਕਹਿ ਰਹੀ ਸੀ, ਮੰਮੀ ਕਹਿੰਦੇ ਜਾਂ ਕੁੜੀ ਨੂੰ ਬੁਖਾਰ ਲੱਗਦਾ ਜਾਂ ਉਈ ਰੀ ਰੀ ਕਰੀ ਜਾਂਦੀ ਹੈ। ਮੈਂ ਕਿਹਾ ਨਹੀਂ, ਇਹ ਉਈ ਰੀ ਰੀ ਕਰੀ ਜਾਂਦੀ ਹੈ, ਵੀ ਇਹਨੂੰ ਇਹ ਹੋਇਆ ਪਿਆ
ਵੀ ਕਿਤੇ ਮੰਮੀ ਨੇ ਇੰਨਾ ਸੋਹਣਾ ਨਵਾਂ ਨਾਈਟ ਸੂਟ ਪਾ ਲਿਆ ਵੀ ਕਿਤੇ ਛੱਡ ਕੇ ਨਾ ਚੱਲ ਜਾਓ। ਫਿਰ ਮੈਨੂੰ ਸਮਝਾਇਆ, ਮੈਂ ਕਿਹਾ ਪੁੱਤ ਨਾਈਟ ਸੂਟ ਪਾਇਆ ਵੀ ਨਾਈਟ ਸੂਟ ਥੋੜ੍ਹਾ ਨਾ ਬਾਹਰ ਜਾਈਦਾ ਹੁੰਦਾ, ਇਹ ਤਾਂ ਘਰ ਪਾਉਣ ਵਾਲਾ ਹੁੰਦਾ। ਕਹਿੰਦੀ ਫਿਰ ਤੁਸੀਂ ਇੰਨੇ ਤਿਆਰ ਕਿਉਂ ਹੋਏ ਹੋ? ਹੁਣ ਮੰਮੀ ਵਡਿਆ ਕੇ ਇਹਨੂੰ ਲੈ ਕੇ ਜਾ ਰਹੇ ਨੇ ਬਾਹਰ। ਮੰਮੀ ਕਹਿੰਦੀ ਚੱਲ ਮੈਂ ਤੈਨੂੰ ਗੇੜਾ ਦਵਾ ਕੇ ਲਿਆਵਾਂ ਵੀ ਫਿਰ ਤੂੰ ਵੀ ਇਹ ਕਮਲ ਸਬਜ਼ੀ ਨੂੰ ਤੜਕਾ ਲਾ ਲੂਗੀ ਤਾਂ ਮੇਰੀ ਸਬਜ਼ੀ ਬਣੀ ਆ, ਨਹੀਂ ਤਾਂ ਕਿੱਥੇ ਬਣਾਉਂਦੀ। ਐਂਡ ਆ ਜਾ ਗੁਰਪ੍ਰਤਾਪ, ਬਲੌਗ ਦਾ ਐਂਡ ਕਰੀਏ। ਸੋ ਇੱਥੇ ਕਰਦੇ ਹਾਂ ਹੁਣ ਅਸੀਂ ਬਲੌਗ ਦਾ ਐਂਡ। ਕੱਲ੍ਹ ਨੂੰ ਮਿਲਦੇ ਹਾਂ ਫਿਰ ਇੱਕ ਨਵੇਂ ਬਲੌਗ ਦੇ ਨਾਲ। ਜੇ ਤੁਹਾਨੂੰ ਮੇਰਾ ਬਲੌਗ ਥੋੜ੍ਹਾ ਜਿਹਾ ਵੀ ਵਧੀਆ ਲੱਗਦਾ, ਚੈਨਲ ਨੂੰ ਲਾਈਕ ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ, ਹਨਾ। ਸੋ ਗੁਰਪ੍ਰਤਾਪ ਤੇ ਹਨੀਤ ਦੀਆਂ ਸ਼ਰਾਰਤਾਂ ਦੇਖ ਸਕੋ, ਬਹੁਤ ਲੜਦੇ ਨੇ, ਸੱਚੀ ਬਹੁਤ ਲੜਦੇ ਨੇ ਦੋਨੋਂ ਭੈਣ ਭਰਾ। ਇਹਨਾਂ ਨੂੰ ਦੇਖ ਕੇ ਤਾਂ ਨਾ ਮੈਨੂੰ ਤੇ ਮੇਰੇ ਬ੍ਰਦਰ ਨਾਲ ਪਵਨ ਨਾਲ ਜਿਹੜੀ ਸਾਡੀ ਲੜਾਈ ਹੁੰਦੀ ਸੀਗੀ ਉਹ ਚੇਤੇ ਆ ਜਾਂਦੀ ਆ। ਹੁਣ ਉਹ ਕੰਮ ਤੇ ਗਿਆ ਹੋਇਆ, ਮਤਲਬ ਐ ਮਿਸ ਕਰਦੇ ਹਾਂ ਅਸੀਂ ਉਹਨੂੰ, ਹਨਾ, ਵੀ ਆਵੇ ਤੇ ਮਿਲ ਕੇ ਜਾਵੇ। ਕਹਿੰਦਾ ਮੈਂ 14 ਤਰੀਕ ਨੂੰ ਆਊਂਗਾ ਹੁਣ ਤੁਹਾਨੂੰ ਸਾਰਿਆਂ ਨੂੰ ਮਿਲਣ। ਸੋ ਇੱਥੇ ਕਰਦੇ ਹਾਂ ਹੁਣ ਆਪਾਂ ਬਲੌਗ ਦਾ ਐਂਡ। ਇਹਨਾਂ ਦੋਨਾਂ ਦੀ ਲੜਾਈਆਂ ਏਦਾਂ ਹੀ ਜਾਰੀ ਰਹਿਣਗੀਆਂ, ਇਹੀ ਦਿਖਦੇ ਰਹਿਣਗੇ, ਲੜਦੇ ਤੁਹਾਨੂੰ। ਤੁਸੀਂ ਸਾਰੀ ਉਮਰ ਗੁਰਪ੍ਰਤਾਪ ਲੜਦੇ ਹੀ ਰਹਿਣਾ, ਸਾਰੀ ਉਮਰ ਲੜਦੇ ਰਹੋਗੇ ਦੋਨੋਂ ਭੈਣ ਭਰਾ। ਜੇ ਭੈਣ ਦਾ ਵਿਆਹ ਹੋ ਗਿਆ ਫਿਰ ਤਾਂ ਨਹੀਂ ਲੜੇਗਾ, ਫਿਰ ਤਾਂ ਮਿਲਣ ਜਾਇਆ ਕਰੇਗਾ, ਛੋਟੀ ਭੈਣ ਹੈ। ਸੋ ਹਨਾ ਇਹੀ ਮਸਤੀ ਹੁੰਦੀ ਹੈ, ਫਿਰ ਬੰਦਾ ਬਾਅਦ ਚ ਯਾਦ ਕਰਦਾ ਜਦੋਂ ਵਿਆਹ ਹੋ ਜਾਂਦੇ ਨੇ, ਹਨਾ। ਸੋ ਇੱਥੇ ਕਰਦੇ ਆਪਾਂ ਬਲੌਗ ਦਾ ਐਂਡ। ਬਾਏ, ਗੁੱਡ ਨਾਈਟ ਸਾਰਿਆਂ ਨੂੰ, ਟੇਕ ਕੇਅਰ।